साजिद साहब ने मेन किरदार अदा किया है। अब खाएंगे तो पता चलेगा क्या टेस्ट है। अच्छा प्रेजेंटेशन तो बहुत अच्छी है साजिद भाई। देखो कि कटोट को हमारे मेहमान का भी बुलाए। अच्छा अच्छा माशाल्लाह जी माशाल्लाह रौनकें लगी हुई है। यही जनाब अली राजा कामरान साहब। चल यार कौन होना यार एक वोटिंग चेक करा दी गल गई कि नहीं गल गई बस अभी तो जाके कर जाएगी। ये तो चेक की तो वही तेरी सी बस बस साजिद जी को चेक की साहब खान साहब को चेक करवाएंगे टेस्ट करवाएं। वोटिंग चेक कराए कि रहा रहे हैं अच्छी लगी चेक कर ओए जी मुझे यार यही कहना ना कच्ची है कि पक्की हाँ जी खान साहब बताएं जरा। ऐसा ही तो नहीं देना सब की पता चल पूरा लेग पीस दे एक नान भी दे नाल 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 पंज नाल ओए होए मैं कह रहा यार गल बनी बहुत मजेदार। लब के ना अच्छी बोली तो सही पता लगेगा। ये जनाब हमारे साजिद साहब जो है ना कुंवारे हैं। अच्छा और इन्होंने अपनी बीवी की बहुत खिदमत करी। ये कुंवारे हाथों से इन्होंने खाना बनाया। ये देखिए बड़ा डिलीशियस इन्होंने खाना बनाया माशाल्लाह। वाह जी वाह, ये देखिए देखिए जी कितना खस्ता है। क्या
ਬਾਤ ਹੈ ਵਾਹ ਜੀ ਮੋਟੀ ਜਾਇ ਕੀਤੀ ਪਾਣੀ ਕੋਈ ਮਾਰ ਲਿਆ ਪਲੇਟਾਂ ਨੂੰ ਨਹੀਂ ਸਾਹਿਬ ਬੋਡੀ ਜਾ ਕੇ ਠੀਕ ਹੈ ਪਾਣੀ ਗਿਆ ਉਹ ਯਾਰ ਮਿਰਚਾਂ ਨੇ ਯਾਰ ਆਏ ਤੁਸੀਂ ਦੱਸੋ ਉਧਰ ਮਾਰਦਾ ਕਹਿੰਦਾ ਪਾਣੀ ਹੈਗਾ ਕਹਿੰਦਾ ਨਹੀਂ ਮਿਰਚਾਂ ਨੇ ਵਿੱਚ ਸਾਈ ਸਾਹਿਬ ਇਹ ਥੋੜੇ ਹੈ ਹੋਰ ਜਰਾ ਕੰਮ ਚੱਲਣ ਦਿਓ ਥੋੜਾ ਆੜੇਗੀ ਦਮ ਤੇ ਲਾ ਦੇ ਇਹ ਥੋੜਾ ਜਿਹਾ ਕਸਰ ਬਾਕੀ ਹੈ ਗਲਾਸ ਪਾਣੀ ਦਾ ਪਾ ਲਈ ਫਰਾਈ ਹੈ ਜਿਹੜਾ ਹੋਰ ਤਾਂ ਘੰਟਾ ਲਵਾ ਦਵਾਂ ਥੋੜਾ ਜਿਹਾ ਹੋਰ ਹੋਏਗਾ ਨਾ ਲੋ ਜੀ ਸ਼ੁਰੂਆਤ ਹੋ ਗਈ ਹੈ ਜੀ ਮਾਸ਼ਾਅੱਲਾ 150 ਪਲੇਟ ਪਾਣਾ ਦੇ 150 ਦੀ ਪਲੇਟ ਪਾ ਦੇ ਇਹ ਭਾਈ ਨੂੰ ਨਾਲ ਇਹ ਦਰਸ਼ਨ ਬਾਬਾ ਲੈਣੋ ਇੱਕ ਹਾਫ ਪਲੇਟ ਦੇ 200 ਇੱਧਰ ਦੇ 200 ਦੀ ਸ਼ਾਬਾਸ਼ 250 ਪਲੇਟ ਬਾਬਾ ਨਾਲ ਆਏ ਮਤਲਬ ਬਾਕੀ ਇੰਜ ਨਹੀਂ ਪੂਰੀ ਆਣੀਆਂ ਪਲੇਟਾਂ ਜਿਸ ਤਰ੍ਹਾਂ ਤੁਸੀਂ ਲੱਗੇ ਹੋ ਗ੍ਰੇਵੀ ਵਿੱਚ ਪਾ ਦੇ ਯਾਰ ਫਿਰ ਭਾਈ ਨੂੰ ਗੁੱਸਾ ਕਰਦੇ ਲੱਗੋ ਲੋ ਜੀ ਲੋ ਯਾਰ ਲੱਗੀ ਹੋ ਜੀ ਜਾ ਯਾਰ ਮੈਂ ਤਾਂ ਨਹੀਂ ਹੋਣਾ ਚਲੋ ਵੀ ਤੀਸਰੇ ਆਤਾ ਹੈ ਜੀ ਓਏ ਤੂੰ ਇੰਨੇ 3 ਕਿਲੋ ਵਿੱਚ ਪਿਆਜ਼ ਮਾਰਿਆ ਸ਼ੋਰਬਾ ਕਿੱਥੇ ਹੈਗਾ ਇਹ ਐਸਾ ਨਹੀਂ ਕਰਦਾ ਸਾਜਿਦ ਉਹ ਗ੍ਰੇਵੀ ਕਿੱਥੇ ਗਈ ਸਾਜਿਦ ਗ੍ਰੇਵੀ ਤਾਂ ਬਹੁਤ ਅੱਛੀ ਚੀਜ਼ ਖਾ ਰਹੇ ਟੇਬਲ ਯਾਰ ਉਹ ਤਾਂ ਪਿੱਛੇ ਸ਼ਾਇਦ ਪਾਲਾ ਨਾ ਉਹ ਇੱਧਰ ਚੱਲਦਾ ਹੋ ਇਹ ਤੇ ਫੇਰ ਉਹ ਨਹੀਂ ਉਹ ਉਧਰ ਚਲਾ ਨਹੀਂ ਯਾਰ ਤੂੰ ਸੈਰ ਤੇ ਕਰਨੇ ਨਾ ਲੱਗੇ ਭਾਜੀ ਲੱਚੀ ਇਹਦੇ ਨਾਲ ਵੀ ਜਨਾ ਨਾ ਕੁਝ ਨਹੀਂ ਮਲੇ ਆ ਜਾਂਦਾ ਹੈਲੋ ਜੀ ਉਹ ਉਧਰ ਬੜਾ ਫੜੋ ਫੜੋ ਕੋਈ ਉਹ ਗੱਲ ਟ੍ਰੇਨ ਨਹੀਂ ਨੂੰ ਬੜਾ ਪਿੱਛੇ ਬੜੇ ਨੇ ਇੱਥੇ ਉੱਧਰ ਫੜਾਓ ਇਹ ਪਲੇਟ ਤਾਂ ਬੜਾ ਪਿੱਛੇ ਕੋਈ ਚੁੱਕ ਨਹੀਂ ਲਾਈ ਯਾਰ ਇਹ ਫੜੀ ਹੈ ਭਾਈ ਆਸਾਨ ਉਹ ਅੰਦਰ ਵੀ ਦਿਲ ਨਹੀਂ ਕਰਦੇ ਉਧਰ ਬਰਸਾਂ ਨੂੰ ਲੈ ਯਾਰ ਨਾ ਬਸ ਠੀਕ ਇਹਦਾ ਨਾਂ ਛਾਪ ਲਈ ਨਾਮ ਦਿਓ ਭਾਈ ਇਹਦਾ ਵਾ ਫੜੋ ਹਾਂਜੀ ਇਹਦੇ ਨਾਲ ਬਸ ਸਭ ਅੱਗੇ ਹੋ ਜਾ ਬਟ ਅੱਗੇ ਹੋ ਪਿਆ ਸਜਾ ਸਾਹਿਬ ਦੇ ਨਾਲ ਓਏ ਕੀ ਕਰਦਾ ਪਿਆ ਓਏ ਇਹ ਕੀ ਗੱਲ ਏ ਓਏ ਲੇਡੀਜ਼ ਦੇ ਕਿਹੜੇ